ਆਸੀ ਬਦਲਾਖੋਰੀ ਦੀ ਨੀਤੀ ਦਾ ਤਿਆਗ ਕਰੇ ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਇਨਸਾਨੀਅਤ ਦੇ ਨਾਤੇ ਹਿਊਮਨ ਰਾਈਟਸ ਦੇ ਜੋ ਹੱਕ ਕਿਸੇ ਵੀ ਵਿਅਕਤੀ ਦੇ ਬੰਦੇ ਹੁੰਦੇ ਆ ਉਹਨੂੰ ਤੋੜਨਾ ਜਿਹੜਾ ਇਹ ਵੀ ਬਹੁਤ ਵੱਡਾ ਇੱਕ ਜੁਰਮ ਹੁੰਦਾ ਅਕਾਲੀ ਦਲ ਮੋਰਚਾ ਲਾ ਸਕਦਾ ਜਦ ਇਹ ਪ੍ਰੈਸ ਨੂੰ ਪਏ ਫਿਰ ਉਦੋਂ ਬਾਅਦ ਸਾਨੂੰ ਬੋਲਣਾ ਪੈ ਗਿਆ ਇਹ ਤਾਂ ਹੱਟਦੇ ਹੀ ਨਹੀਂ ਕਿਤੇ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਆਪ ਪਾਰਟੀ ਦੀ ਸਰਕਾਰ ਨੂੰ ਜੋ ਰਾਜ ਸੀ ਬਦਲਾਖੋਰੀ ਦੀ ਨੀਤੀ ਦਾ ਤਿਆਗ ਕਰੇ ਪੰਜਾਬ ਸਰਕਾਰ ਜਿਸ ਤਰ੍ਹਾਂ ਰਾਜ ਸੀ ਵਿਰੋਧੀਆਂ ਨੂੰ ਦਬਾਉਣ ਲਈ ਧਮਕਾਉਣ ਲਈ ਹੱਥਕੰਡੇ ਵਰਤਣੇ ਸ਼ੁਰੂ ਕੀਤੇ ਨੇ ਉਹ ਲੋਕ ਰਾਜੀ ਕਦਰਾਂ ਕੀਮਤਾਂ ਰਾਜ ਸੀ ਸ਼੍ਰਿਸ਼ਟਾਚਾਰ ਦੇ ਉਲਟਾ ਇਹ ਇਤਿਹਾਸਕ ਸੱਚ ਆ ਕਿ ਕਿਸੇ ਰਾਜ ਸੀ ਵਿਰੋਧੀ ਨੂੰ ਨਾ ਡਰਾ ਕੇ ਨਾ ਦਬਕਾ ਕੇ ਉਹਦੀ ਆਵਾਜ਼ ਬੰਦ ਨਹੀਂ ਕੀਤੀ ਜਾ ਸਕਦੀ ਬਿਕਰਮ ਮਜੀਠੀਏ ਦੇ ਕੇਸ ਦੇ ਵਿੱਚ ਜਾਣੀ ਜੇਲ੍ਹ ਮੈਨੂਅਲ ਅਨੁਸਾਰ ਜੇਲ੍ਹ ਦੇ ਨਿਯਮਾਂ ਅਨੁਸਾਰ ਜਿਹੜੀਆਂ ਰੂਲਸ ਰੈਗੂਲੇਸ਼ਨ ਅਨੁਸਾਰ ਸਹੂਲਤਾਂ ਮਿਲਦੀਆਂ ਨੇ ਮਤਲਬ ਉਹ ਵੀ ਰੋਕ ਦਿੱਤੀਆਂ ਗਈਆਂ ਔਰ ਗੈਰ ਮਨੁੱਖੀ ਵਰਤਾਓ ਹੋ ਰਿਹਾ ਇਨਹਿਊਮਨ ਐਟੀਚਿਊਡ ਜਿਹੜਾ ਹੈ ਸਰਕਾਰ ਦਾ ਉਹ ਮਤਲਬ ਬਿਲਕੁਲ ਹੀ ਰਾਜਸੀ ਸ਼ਿਸ਼ਟਾਚਾਰ ਦੇ ਉਲਟਾ ਰਾਜਸੀ ਕਦਰਾਂ ਕੀਮਤਾਂ ਦੇ ਉਲਟਾ ਮਨੁੱਖੀ ਕਦਰਾਂ ਕੀਮਤਾਂ ਦੇ ਉਲਟਾ ਮਤਲਬ ਪੰਜਾਬ ਦੇ ਵਿੱਚ ਲੋਕ ਰਾਜੀ ਸਿਸਟਮ ਨੂੰ ਤਾਨਾਸ਼ਾਹੀ ਸਿਸਟਮ ਵਿੱਚ ਬਦਲਿਆ ਜਾ ਰਿਹਾ ਕੋਈ ਵੀ ਪਾਰਟੀ ਜਦੋਂ ਮਨੁੱਖੀ ਹੱਕਾਂ ਲਈ ਲੜਦੀ ਆ ਮਾਨਵੀ ਹੱਕਾਂ ਲਈ ਸੰਘਰਸ਼ ਕਰਦੀ ਆ ਕਿਸੇ ਇੱਕ ਵਿਅਕਤੀ ਲਈ ਕਿਸੇ ਇੱਕ ਪਾਰਟੀ ਜਾਂ ਕਿਸੇ ਇੱਕ ਧਿਰ ਲਈ ਨਹੀਂ ਸਮੁੱਚੇ ਮਨੁੱਖੀ ਭਾਈਚਾਰੇ ਦੇ ਹੱਕਾਂ ਲਈ ਲੜਦੀ ਆ ਔਰ ਇਹ ਸੱਚ ਆ ਕਿ ਕਿੰਨਾ ਵੀ ਕੋਈ ਗੁਨਾਹਗਾਰ ਹੋਵੇ ਜੇਲ੍ਹ ਦੇ ਵਿੱਚ ਮਨੁੱਖੀ ਜੀਵਨ ਜੀਣ ਦੀਆਂ ਸਹੂਲਤਾਂ ਉਹਨੂੰ ਦਿੱਤੀਆਂ ਜਾਂਦੀਆਂ ਨੇ ਇੱਥੋਂ ਤੱਕ ਕਿ ਫਾਂਸੀ ਦੀ ਸਜ਼ਾ ਵੀ ਜਿਹਨੂੰ ਸੁਣਾਈ ਜਾਂਦੀ ਆ ਸਜ਼ਾ ਸੁਣਾਉਣ ਤੋਂ ਬਾਅਦ ਫਾਂਸੀ ਲੱਗਣ ਤੱਕ ਉਹਨੂੰ ਪੂਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਬਿਕਰਮ ਮਜੀਠੀਆ ਅਕਿਊਜ਼ਡ ਆ ਕਨਵਿਕਟਡ ਨਹੀਂ ਇਹ ਸਮਝਣ ਦੀ ਲੋੜ ਆ ਕਿ ਉਹ ਮਤਲਬ ਕਨਵਿਕਟਡ ਨਹੀਂ ਹੈ ਉੱਥੇ ਜਿਹੜੇ ਅੰਡਰ ਟਰਾਇਲ ਅਤੇ ਕਨਵਿਕਟਡ ਲੋਕ ਨੇ ਉਹਨਾਂ ਨੂੰ ਅੱਡ ਅੱਡ ਜੇਲ੍ਹ ਮੈਨੂੰ ਅਨੁਸਾਰ ਰੱਖਿਆ ਵੀ ਜਾਂਦਾ ਅਤੇ ਉਹਨਾਂ ਨੂੰ ਜੋ ਇੰਟਾਈਟਲਡ ਹੁੰਦੇ ਜਿਹੜੇ ਜਿਹੜੀਆਂ ਗੱਲਾਂ ਦੇ ਉਹ ਉਸ ਮੁਤਾਬਕ ਪ੍ਰੋਵਾਈਡ ਕੀਤੀਆਂ ਜਾਂਦੀਆਂ ਮਤਲਬ ਜਿਹੜੇ ਇੰਟਾਈਟਲਮੈਂਟ ਆ ਜਿਹੜੀ ਚੀਜ਼ਾਂ ਦੀ ਉਹਦੇ ਸੰਬੰਧੀ ਵੀ ਮਤਲਬ ਜਿਸ ਤਰੀਕੇ ਦਾ ਉਹਨਾਂ ਨੂੰ ਉੱਥੇ ਰੱਖਿਆ ਜਾ ਰਿਹਾ ਉਹਦੇ 'ਚ ਬਦਲਾਖੋਰੀ ਦੀ ਰਾਜ ਸੀ ਬਦਲਾਖੋਰੀ ਦੀ ਬੂ ਆ ਰਹੀ ਆ ਜੇਲ੍ਹ ਮੰਤਰੀ ਵੱਲੋਂ ਉਚੇਚੇ ਤੌਰ 'ਤੇ ਜੇਲ੍ਹ ਦਾ ਦੌਰਾ ਕਰਨਾ ਖਾਸ ਤੌਰ 'ਤੇ ਬਿਕਰਮ ਦੀ ਬੈਰਕ ਦਾ ਦੌਰਾ ਕਰਨਾ ਇੱਕ ਸਰਕਾਰ ਦਾ ਹੋਸ਼ਾਪਣ ਵੀ ਆ ਛੋਟਾਪਣ ਵੀ ਆ ਜੇ ਸਰਕਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਸੀ ਕਿ ਜੇਲ੍ਹ ਅਧਿਕਾਰੀ ਉਹਨੂੰ ਵੱਧ ਸਹੂਲਤਾਂ ਦੇ ਰਹੇ ਸੀ ਸਪੈਸ਼ਲ ਸਹੂਲਤਾਂ ਦੇ ਰਹੇ ਸੀ ਤਾਂ ADGP ਜੇਲ੍ਹ ਵੀ ਜਾ ਸਕਦਾ ਸੀ ਡਿਪਟੀ ਕਮਿਸ਼ਨਰ ਵੀ ਜਾ ਸਕਦੇ ਸੀ ਮੰਤਰੀ ਸਾਹਿਬ ਵੱਲੋਂ ਜਾ ਕੇ ਹੀ ਮਤਲਬ ਜਿਸ ਤਰ੍ਹਾਂ ਦਾ ਹੁਕਮ ਸੁਣਾਇਆ ਗਿਆ ਉਹ ਸਿੱਧੇ ਤੌਰ 'ਤੇ ਜਾਣੀ ਇਹ ਜੇ ਮਤਲਬ ਇੱਕ ਰਾਜ ਸੀ ਬਦਲਾਖੋਰੀ ਦਾ ਸੀ ਇਸੇ ਤਰ੍ਹਾਂ PTC ਚੈਨਲ ਦੇ ਵਿੱਚ ਜਿਵੇਂ ਹੁਣ ਸਾਡੇ ਜਿਹੜੀਆਂ ਮੀਡੀਆ ਹੈ ਮੀਡੀਆ ਨੂੰ ਵੀ ਦਬਾਇਆ ਜਾ ਰਿਹਾ ਪ੍ਰੈਸ ਦੀ ਆਜ਼ਾਦੀ 'ਤੇ ਵੀ ਹਮਲਾ ਹੋ ਰਿਹਾ
ਆ ਪੀ ਟੀ ਸੀ ਦੇ ਜਿਹੜੇ ਐਮ ਡੀ ਨੇ ਇਹਨਾਂ 'ਤੇ ਮਤਲਬ ਜਿਹੜੀ ਸੱਚਾਈ ਉਹ ਵਾਰ ਵਾਰ ਦਿਖਾ ਰਹੇ ਨੇ ਉਹਦੇ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਮਤਲਬ ਬਦੋ ਬਦੀ ਐਮ ਡੀ ਦਾ ਜਿਹਦੇ 'ਚ ਕੋਈ ਰੋਲ ਏ ਹੈ ਨਹੀਂ, ਐਮ ਡੀ ਦਾ ਜਿਹਦੇ 'ਚ ਐੱਫ ਆਈ ਆਰ 'ਚ ਨਾਂ ਤੱਕ ਹੀ ਹੈ ਨਹੀਂ, ਉਹਨੂੰ ਮਤਲਬ ਅਰੈਸਟ ਕਰ ਲੈਣਾ, ਇਹ ਪ੍ਰੈਸ ਦੀ ਆਜ਼ਾਦੀ 'ਤੇ ਹਮਲਾ। ਮਤਲਬ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਵੀ ਆਪ ਪਾਰਟੀ ਦੇ ਆਗੂ ਕਹਿੰਦੇ ਨੇ ਵੀ ਸਾਡੇ ਵਿਰੁੱਧ ਕੋਈ ਨਹੀਂ ਬੋਲ ਸਕਦਾ, ਨਾ ਕੋਈ ਅਖਬਾਰ ਲਿਖ ਸਕਦਾ, ਨਾ ਕੋਈ ਚੈਨਲ ਚਲਾ ਗੱਲ ਕਰੀ ਜਾ ਸਕਦੀ ਹੈ। ਇਕੱਲੇ ਅਕਾਲੀ ਦਲ ਲਈ ਨਹੀਂ ਬਲਕਿ ਹੋਰ ਵੀ ਵਿਰੋਧੀ ਪਾਰਟੀਆਂ ਬੀਜੇਪੀ ਵਾਲੇ ਆਗੂਆਂ 'ਤੇ ਦਿੱਲੀ 'ਤੇ ਆ ਕੇ ਉੱਥੇ ਜਾ ਕੇਸ ਬਣਾਤਾ। ਮਤਲਬ ਇਹ ਜਿਹੜਾ ਮਾਹੌਲ ਪੈਦਾ ਕੀਤਾ ਜਾ ਰਿਹਾ ਤਾਨਾਸ਼ਾਹੀ ਦਾ, ਮਤਲਬ ਇਹ ਇੱਕ ਖਤਰਨਾਕ ਖੇਡ ਖੇਡ ਰਹੀ ਆਪ ਪਾਰਟੀ। ਅਸੀਂ ਦੇਖੋ ਬਦੋ ਬਦੀ ਕੋਈ ਟਕਰਾਅ ਨਹੀਂ ਚਾਹੁੰਦੇ, ਔਰ ਅਸੀਂ ਮਹਿਸੂਸ ਕਰਦੇ ਹਾਂ ਕਿ ਅੱਜ ਪੰਜਾਬ ਦੇ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਨੇ। ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਇੱਕ ਬਦਲਾਅ ਲਈ ਕਿ ਰਾਜਸੀ ਸਿਸਟਮ ਦੇ ਵਿੱਚ ਜੇ ਕਿਤੇ ਗਿਰਾਵਟ ਆਈ ਆ ਜਾਂ ਕਿਤੇ ਪੰਜਾਬ ਨੂੰ ਜਿਹੜੀਆਂ ਜਿੰਨੀਆਂ ਵੀ ਚੁਣੌਤੀਆਂ ਨੇ, ਜੇ ਪੰਜਾਬ ਦੇ ਲੋਕਾਂ ਨੇ ਆਪ ਪਾਰਟੀ ਦੀ ਲੀਡਰਸ਼ਿਪ ਤੋਂ ਆਸ ਅਤੇ ਵਿਸ਼ਵਾਸ ਰੱਖ ਕੇ ਫਤਵਾ ਦਿੱਤਾ ਤਾਂ ਅਸੀਂ ਚਾਹੁੰਦੇ ਹਾਂ ਕਿ ਪਾਰਟੀ ਨੂੰ ਮੌਕਾ ਦਿੱਤਾ ਜਾਵੇ, ਬਲਕਿ ਅਸੀਂ ਸਹਿਯੋਗ ਦੇਣਾ ਚਾਹੁੰਦੇ ਹਾਂ। ਜਿਸ ਤਰ੍ਹਾਂ ਕੇਂਦਰ ਦੀ ਦਖਲਅੰਦਾਜ਼ੀ ਪੰਜਾਬ ਦੇ ਅਧਿਕਾਰ ਖੇਤਰ ਵਿੱਚ ਵੱਧ ਰਹੀ ਆ, ਜਿਸ ਤਰ੍ਹਾਂ ਪੰਜਾਬ ਦੇ ਹੱਕ ਖੋਏ ਜਾ ਰਹੇ ਨੇ, 1200 ਕਰੋੜ ਰੁਪਈਆ ਇਸ ਵਾਰੀ ਦਾ RDF ਦਾ ਰੱਖੀ ਬੈਠੇ ਹਾਂ, 1100 ਕਰੋੜ ਪਿਛਲੀ ਵਾਰੀ ਦਾ ਰੱਖੀ ਬੈਠੇ ਹਾਂ, BBMB ਦੀ ਸਥਾਈ ਮੈਂਬਰਸ਼ਿਪ ਖੋਲ੍ਹ ਲਈ, ਸਿਟਕੋ ਦਾ MD UT ਕੇਡਰ ਦਾ ਲਾਤਾ, CISF ਦਾ ਕੰਟਰੋਲ ਡੈਮਾਂ ਦਾ ਹਵਾਲੇ ਕਰਤਾ, ਡੈਮਾਂ ਦਾ ਕੰਟਰੋਲ ਜਿਹੜੀ CISF ਦੇ ਹਵਾਲੇ ਕਰਤਾ। ਮਤਲਬ ਇਸ ਕਿਸਮ ਦੀ ਜਿਹੜੀ ਕੇਂਦਰ ਦੀ ਸੂਬਿਆਂ ਦੇ ਅਧਿਕਾਰ ਖੇਤਰ ਵਿੱਚ ਵੱਧ ਰਹੀ ਦਖਲਅੰਦਾਜ਼ੀ ਔਰ ਪੰਜਾਬ ਦੇ ਹੱਕ ਖੋਹਣ ਲਈ ਤਿਆਰੀ ਕੀਤੀ ਜਾ ਰਹੀ ਆ, ਕਿਤੇ ਹਰਿਆਣੇ ਵੱਲੋਂ 400 ਪਿੰਡਾਂ ਦਾ ਕਲੇਮ ਕਰਤਾ ਚੰਡੀਗੜ੍ਹ ਦੇ ਬਦਲੇ, ਕਿਤੇ ਕਾਨੂੰਨ ਅਤੇ ਅਦਾਲਤਾਂ ਦੇ ਫੈਸਲਿਆਂ ਤੋਂ ਪਹਿਲਾਂ ਹੀ ਉਤਾਵਲੇ ਹੋਏ ਬੈਠੇ ਨੇ ਵੀ ਪਾਣੀ ਦੇ ਮਸਲਾ, SVL ਦਾ ਮਸਲਾ ਹੱਲ ਕਰੋ। ਮਤਲਬ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਕੇਂਦਰ ਦੇ ਇਸ ਧੱਕੇਸ਼ਾਹੀ ਅਤੇ ਦਖਲਅੰਦਾਜ਼ੀ ਦੇ ਵਿਰੁੱਧ ਲਾਮਬੰਦੀ ਕਰੇ, ਇੱਕ ਜੁੜਤਾ ਇੱਕ ਸੁਰਤਾ ਕਰੇ, ਅਕਾਲੀ ਦਲ ਸਹਿਯੋਗ ਦੇਣ ਨੂੰ ਤਿਆਰ ਆ। ਹੁਣ ਪੰਜਾਬ ਦੇ ਮੰਤਰੀ ਜਿਹੜੇ ਜੇਲ੍ਹਾਂ 'ਚ ਤਾਂ ਜਾ ਸਕਦੇ ਆ ਰਾਜਸੀ ਵਿਰੋਧੀਆਂ ਨੂੰ ਡਾਉਣ ਲਈ ਜਾਂ ਆਪਣੀ ਧੌਂਸ ਦਿਖਾਉਣ ਲਈ, ਪਰ ਕਣਕ ਦਾ ਝਾੜ ਮਤਲਬ 4 ਕੁਇੰਟਲ ਤੋਂ ਲੈ ਕੇ 8 ਕੁਇੰਟਲ ਤੱਕ ਘੱਟ ਗਿਆ ਪ੍ਰਤੀ ਕੁਇੰਟਲ ਪ੍ਰਤੀ ਏਕੜ। ਮਤਲਬ ਇਹਨੂੰ ਕੁਦਰਤੀ ਆਫਤ ਡਿਕਲੇਅਰ ਕਰਵਾਉਣ ਲਈ ਅਤੇ ਘੱਟੋ ਘੱਟ 500 ਰੁਪਈਆ ਪ੍ਰਤੀ ਕੁਇੰਟਲ ਬੋਨਸ ਕੇਂਦਰ ਤੋਂ ਦਿਵਾਉਣ ਲਈ ਕੇਂਦਰੀ ਮੰਤਰੀ ਦਿੱਲੀ ਜਾ ਕੇ ਡੇਰੇ ਲਾਉਂਦੇ, ਜਿੱਥੇ ਪੰਜਾਬ ਦੇ ਲੋਕਾਂ ਦੀ ਅੱਜ ਸਭ ਤੋਂ ਜ਼ਿਆਦਾ ਪੀੜਾ ਹੈ ਜਾਂ ਪੰਜਾਬ ਦੇ ਲੋਕਾਂ ਨੂੰ ਜਿੱਥੇ ਇਨਸਾਫ ਦਵਾਇਆ ਜਾ ਸਕਦਾ, ਹੱਕ ਲਏ ਜਾ ਸਕਦੇ ਆ, ਉੱਥੇ ਕਾਰਵਾਈ ਕਰਨ ਦੀ ਥਾਂ ਇੱਥੇ ਉਲਝਣਾਂ ਵਿੱਚ ਨਾ ਉਲਝੇ ਪੰਜਾਬ ਸਰਕਾਰ, ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਕੋਈ ਗੈਰ ਕਾਨੂੰਨੀ ਗੱਲ ਕਰੇ ਉਹਦੇ ਕੋਈ ਐਕਸ਼ਨ ਨਾ ਲਓ। ਕਾਨੂੰਨ ਅਦਾਲਤਾਂ ਨੇ ਹੋਰ ਸਾਰਾ ਸਿਸਟਮ ਆ, ਸਰਕਾਰ ਨੇ ਜਿਹੜੇ ਕੰਮ ਕਰਨੇ ਹੁੰਦੇ ਨੇ ਸਰਕਾਰ ਉਹਨਾਂ ਕੰਮਾਂ ਵੱਲ ਧਿਆਨ ਦੇਵੇ ਅਤੇ ਪੰਜਾਬ ਦਾ ਮਾਹੌਲ ਆਪਸੀ ਉਲਝਣਾਂ ਵਿੱਚ ਨਾ ਫਸਾਵੇ। ਪਿੱਛੇ ਜੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਮਿਹਣੋ ਮਿਹਣੀ ਹੋ ਕੇ ਤਾਨੇ ਮਿਹਣੇ ਮਾਰ ਕੇ ਇੱਕ ਦੂਜੇ 'ਤੇ ਜੋ ਜਲੂਸ ਕੱਢਿਆ ਪੰਜਾਬ ਦਾ, ਉਹਨੇ ਕੇਂਦਰ ਨੂੰ ਹੌਸਲਾ ਦਿੱਤਾ ਪੰਜਾਬ ਦੇ ਵਿਰੁੱਧ ਦਖਲਅੰਦਾਜ਼ੀ ਕਰਨ ਦਾ, ਔਰ ਪੰਜਾਬ ਦੇ ਲੋਕ ਅੱਜ ਚਿੰਤਤ ਨੇ। ਪਿਛਲੇ 23-24 ਦਿਨਾਂ ਵਿੱਚ 23-24 ਕਤਲੋ ਗਾਰਤ ਦੇ ਮਾਮਲੇ ਆਉਣੇ, ਖਾਸ ਤੌਰ 'ਤੇ ਖੇਡਾਂ ਦੇ ਖੇਤਰ ਦੇ ਵਿੱਚ ਕਬੱਡੀ ਖੇਡ ਦੇ ਵਿੱਚ ਤਾਂ ਕਿੰਨੇ ਘਟਨਾਵਾਂ ਵਾਪਰ ਗਈਆਂ, 30 ਦਰਜਨ ਦੇ ਕਰੀਬ। ਆ ਸਾਡੇ ਇੱਕੋ ਦਿਨ ਪਟਿਆਲੇ 'ਚ 2 ਕਤਲ ਹੋਏ, ਅਜੇ ਮੁੱਖ ਅਕਿਊਜ਼ ਜਿਹੜੇ ਨੇ ਉਹ ਕਿਸੇ ਵੀ ਘਟਨਾ ਦਾ ਮੁੱਖ ਅਕਿਊਜ਼ ਨਹੀਂ ਫੜੇ ਗਏ,
ਪੋਚਾ ਪੋਚੀ ਕਰੀ ਜਾ ਰਹੀ ਆ, ਕੋਈ ਜਵਾਬ ਦੇਹੀ ਨਹੀਂ ਹੈ ਮੁੱਖ ਮੰਤਰੀ ਸਾਹਿਬ ਵੱਲੋਂ। ਮੁੱਖ ਮੰਤਰੀ ਸਾਹਿਬ ਅੰਗਰੇਜ਼ਾਂ ਨੂੰ ਤਾਂ ਨੌਕਰੀਆਂ ਦੇਣ ਅਤੇ ਪੜ੍ਹਾ ਸਕੂਲਾਂ ਵਿੱਚ ਆਉਂਦੇ ਇਨਵੀਟੇਸ਼ਨ ਦੇ ਰਹੇ ਨੇ, ਆਪਣੇ ਬੱਚਿਆਂ ਦੀ ਬੇਰੁਜ਼ਗਾਰੀ ਬਾਰੇ, ਆਪਣੇ ਬੱਚਿਆਂ ਦੇ ਪੜ੍ਹਾਈ ਬਾਰੇ ਕੁਛ ਨਹੀਂ ਸੋਚ ਰਹੇ। ਸੋ ਮੈਂ ਸਮਝਦਾ ਇਹ ਚੁਟਲਿਆਂ ਨਾਲ ਢਿੱਡ ਨਹੀਂ ਲੋਕਾਂ ਦੇ ਭਰਨੇ। ਅਸੀਂ ਸੰਜੀਦਗੀ ਨਾਲ, ਗੰਭੀਰਤਾ ਨਾਲ ਪੰਜਾਬ ਦੀਆਂ ਚੁਣੌਤੀਆਂ ਨੂੰ ਨਜਿੱਠਣ ਲਈ ਪੂਰਾ ਸਹਿਯੋਗ ਦੇਣ ਲਈ ਤਿਆਰ ਹਾਂ, ਪਰ ਇਹ ਕਿਸੇ ਵੀ ਕੀਮਤ 'ਤੇ ਅਕਾਲੀ ਦਲ ਚੁੱਪ ਨਹੀਂ ਬੈਠ ਸਕਦਾ ਜੇ ਉਹਦੇ ਮਾਨਵੀ ਹੱਕਾਂ 'ਤੇ ਹਮਲਾ ਹੋਏਗਾ। ਇਹ ਇਤਿਹਾਸ ਗਵਾਹ ਕਿ ਸ਼੍ਰੋਮਣੀ ਅਕਾਲੀ ਦਲ ਦੇਸ਼ ਦੇ ਲੋਕਾਂ ਦੇ ਮਾਨਵੀ ਹੱਕਾਂ ਲਈ ਲੜਿਆ, ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਦਿੱਤੀਆਂ। ਜੇ ਅਸੀਂ ਦੇਸ਼ ਭਰ ਦੇ ਲੋਕਾਂ ਦੇ ਮਾਨਵੀ ਹੱਕਾਂ ਲਈ ਲੜ ਸਕਦੇ ਹਾਂ ਤਾਂ ਅਸੀਂ ਆਪਣੇ ਹੱਕਾਂ ਲਈ ਕਿਉਂ ਨਹੀਂ ਲੜਾਂਗੇ? ਇਹ ਸੱਚ ਨੂੰ ਪਹਿਚਾਣਨ ਦੀ ਲੋੜ ਆ। ਪਰ ਅਸੀਂ ਇੱਕ ਜ਼ਿੰਮੇਵਾਰ ਪਾਰਟੀ ਹੋਣ ਦੇ ਨਾਤੇ, ਅਸੀਂ ਪੰਜਾਬ ਦੇ ਲੋਕਾਂ ਦੇ ਫਤਵੇ ਦੀ ਕਦਰ ਕਰਨ ਦੇ ਨਾਤੇ, ਅਸੀਂ ਬਹੁਤ ਹੀ ਸੰਜੀਦਗੀ ਨਾਲ ਇਹ ਜਿਹੜਾ ਸਰਕਾਰ ਦਾ ਰਾਜਸੀ ਬਦਲਾਖੋਰੀ ਦਾ ਵਰਤਾਓ ਆ ਇਹਨੂੰ ਜਰ ਰਹੇ ਹਾਂ। ਪਰ ਬਹੁਤੀ ਦੇਰ ਵੀ ਨਹੀਂ ਜਰਿਆ ਜਾ ਸਕਦਾ ਜੇ ਹੱਦਾਂ ਤੋਂ ਪਾਰ ਹੋਵੇ। ਕਿਸੇ ਹੱਦ ਤੱਕ ਬਰਦਾਸ਼ਤ ਹੋ ਸਕਦਾ, ਹੱਦ ਤੋਂ ਪਾਰ ਜੇ ਗੱਲ ਜਾਵੇ ਉਹ ਬਰਦਾਸ਼ਤ ਨਹੀਂ ਹੋ ਸਕਦੀ। ਸੋ ਅਸੀਂ ਅੱਜ ਸਾਡਾ ਇਹ ਕਹਿਣਾ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿ ਸਰਕਾਰ ਇਹ ਰਾਜਸੀ ਬਦਲਾਖੋਰੀ ਦੀ ਨੀਤੀ ਦਾ ਤਿਆਗ ਕਰੇ, ਪੰਜਾਬ ਵਿੱਚ ਜਿਹੜੀ ਅਮਨ ਕਾਨੂੰਨ ਦੀ ਵਿਗੜ ਰਹੀ ਸਥਿਤੀ ਆ ਉਹ 'ਤੇ ਗੰਭੀਰਤਾ ਨਾਲ ਧਿਆਨ ਦੇਵੇ, ਔਰ ਪੰਜਾਬ ਦੇ ਲੋਕਾਂ ਦੇ ਜਿਹੜੇ ਹੱਕ ਨੇ ਕੇਂਦਰ ਖੋ ਰਿਹਾ ਉਹਨਾਂ ਵੱਲ ਪੰਜਾਬੀਆਂ ਨੂੰ ਇੱਕ ਜੁੜਤਾ, ਇੱਕ ਮੁੜਤਾ, ਇੱਕ ਸੁਰਤਾ ਵਿੱਚ ਇੱਕ ਜਥੇਬੰਦਕ ਤੌਰ 'ਤੇ ਲਿਆਉਣ ਦਾ ਯਤਨ ਕਰੇ। ਥੈਂਕ ਯੂ। ਚੀਮਾ ਸਾਹਿਬ ਕਰਨ ਦੇਖੋ, ਚੰਦੂਮਾਜਰਾ ਸਾਹਿਬ ਨੇ ਮੁੱਖ ਤੌਰ ਦੇ ਉੱਤੇ ਜਿਹੜੀ ਵੈਂਡੈਟਾ ਪੋਲੀਟਿਕਸ ਪੰਜਾਬ ਦੇ ਵਿੱਚ ਇਸ ਬਦਲਾਅ ਤੋਂ ਬਾਅਦ ਸ਼ੁਰੂ ਹੋਈ ਹੈ ਉਹਦਾ ਵਿਸਤਾਰ ਦੇ ਵਿੱਚ ਜ਼ਿਕਰ ਕਰ ਦਿੱਤਾ। ਪਹਿਲਾਂ ਸਰਕਾਰ ਸ਼ੁਰੂ ਹੋਈ ਸੀ ਪੋਲੀਟੀਕਲ ਲੀਡਰਸ ਤੋਂ, ਜਿਹਦੇ ਪਹਿਲੇ ਵਿਕਟਮ ਬਣੇ ਸਰਦਾਰ ਬਿਕਰਮ ਸਿੰਘ ਮਜੀਠੀਆ। ਉਸ ਤੋਂ ਬਾਅਦ ਮੀਡੀਆ ਵੀ ਜਿਹੜਾ ਉਹ ਵੀ ਲਪੇਟ ਦੇ ਵਿੱਚ ਆ ਗਿਆ। ਉਹਦੇ ਵਿੱਚ ਜਿਹੜੇ PTC ਦੇ ਹੈਡ ਰਵਿੰਦਰ ਨਰਾਇਣਨ, ਉਹਨਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਇੰਪਲੀਕੇਟ ਕਰਕੇ ਝੂਠੇ ਕੇਸ ਦੇ ਵਿੱਚ ਤੇ ਉਹਨਾਂ ਨੂੰ ਅਰੈਸਟ ਕਰ ਦਿਆ ਗਿਆ। ਮੈਂ ਹੈਰਾਨ ਹੁੰਦਾ ਕਿ ਮੋਹਾਲੀ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਦਾ ਥਾਣਾ ਖੁੱਲ੍ਹ ਗਿਆ। ਉਹਦੀ ਜਿਊਰਿਸਡਿਕਸ਼ਨ ਜਿਹੜੀ ਹੈ ਉਹ ਸਾਰੇ ਦੇਸ਼ ਦੀ ਤੈਅ ਹੋ ਗਈ ਹੈ ਕਿ ਜੇ ਕੋਈ ਬੰਬੇ ਟਵੀਟ ਕਰੇ ਕੇਜਰੀਵਾਲ ਦੇ ਖਿਲਾਫ ਤੇ ਉਹ ਵੀ ਮੋਹਾਲੀ ਤੋਂ ਸੁਵਿਧਾ ਮਿਲਦੀ ਹੈ ਕਿ ਉੱਥੇ FIR ਦਰਜ ਹੋ ਜਾਂਦੀ ਹੈ। ਜੇ ਕੋਈ ਦਿੱਲੀ ਦੇ ਵਿੱਚ ਪ੍ਰੋਟੈਸਟ ਕਰੇ ਜਾਂ ਟਵੀਟ ਕਰੇ ਤੇ ਉਹਦੀ ਵੀ FIR ਜਿਹੜੀ ਹੈ ਉਹ ਇੱਥੇ ਦਰਜ ਹੋ ਜਾਂਦੀ ਹੈ। ਜੇ ਕਿਸੇ ਦੂਜੀ ਪਾਰਟੀ ਦਾ ਸੋਸ਼ਲ ਮੀਡੀਆ ਦੇ ਵਿੱਚ ਭਾਵੇਂ ਕਿਸੇ ਵੀ ਸਟੇਟ ਦੇ ਵਿੱਚ ਬੈਠਾ ਉਹ ਕੋਈ ਕੇਜਰੀਵਾਲ ਦੇ ਜਾਂ ਭਗਵੰਤ ਮਾਨ ਦੇ ਖਿਲਾਫ ਕਵੇ ਤੇ ਉਹਦੀ ਵੀ ਨਾਲ ਦੀ ਨਾਲ ਹੀ FIR ਜਿਹੜੀ ਆ ਉਹ ਜਿਹੜਾ ਆਲ ਇੰਡੀਆ ਲੈਵਲ ਦਾ ਇੱਕ ਇੱਥੇ ਪੁਲਿਸ ਸਟੇਸ਼ਨ ਖੁੱਲਿਆ ਉੱਥੇ ਜਿਹੜੀ ਆ ਉਹ ਦਰਜ ਹੋ ਜਾਂਦੀ। ਇਸ ਕਰਕੇ ਆਮ ਆਦਮੀ ਪਾਰਟੀ ਦਾ ਨਵਾਂ ਜਿਹੜਾ ਮੋਡਸ ਅਪਰੈਂਡੀ ਹੈ ਉਹ ਹੁਣ ਇਹ ਹੋ ਗਿਆ ਕਿ ਇੱਕ ਸੂਬੇ ਦੀ ਪੁਲਿਸ ਸਾਡੇ ਕੋਲ ਆ ਗਈ ਤੇ ਇਹਦੇ ਨਾਲ ਹੁਣ ਸਾਰੇ ਦੇਸ਼ ਦੀਆਂ ਸਟੇਟਾਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਹੁਣ ਇੱਕ ਡਰਾਉਣ ਦਾ ਕੰਮ ਸ਼ੁਰੂ ਹੋ ਗਿਆ। ਉਹਦੇ ਵਿੱਚ ਮੀਡੀਆ ਵੀ ਆ ਗਿਆ, ਉਹਦੇ ਵਿੱਚ ਦੂਜੀਆਂ ਪਾਰਟੀਆਂ ਦੇ ਚਾਹੇ ਕੋਈ IT ਸੈੱਲ ਦੇ ਬੰਦੇ ਆ ਚਾਹੇ ਸੋਸ਼ਲ ਮੀਡੀਆ ਦੇ ਨਾਲ ਸੰਬੰਧਿਤ ਕੰਮ ਕਰਨ ਵਾਲੇ ਲੋਕ ਆ ਚਾਹੇ ਉਹਨਾਂ ਦੇ ਰਾਜਸੀ ਵਿਰੋਧੀ ਆ, ਇਹਨਾਂ ਸਾਰਿਆਂ ਵਾਸਤੇ ਜਿਹੜਾ ਇਹ ਇੱਕ ਥਾਂ ਬਣ ਗਈ ਕਿ ਇੱਥੇ ਆ ਜਾਓ ਤੇ ਕੋਈ ਐਪਲੀਕੇਸ਼ਨ ਜਿਹੜਾ ਮਰਜ਼ੀ ਫਾਈਲ ਕਰ ਦੇ। ਇਹ ਪੁਲਿਸ ਉਸੇ ਵੇਲੇ ਜਿਹੜੀ ਆ ਉਹ ਚੱਲ ਪੈਂਦੀ।
मैं साडे मुख्यमंत्री साहब नूं भी बेनती करनी चाहुंदा भी इह जिहड़ी दूजे सूबयां दी पुलिस जिहड़ी भेजी होई है ना इन्हां चीज़ां नूं पढ़न वास्ते इहनूं सूबे दी जिहड़ी लॉ एंड आर्डर इहदे ते लाओ। बड़ी शर्म आउंदी है कि गवर्नर साहब ते बॉर्डर ते जा के लोकां दीआं शिकायतां सुन रहे हुंदे आ ते मैं मुख्यमंत्री सूबे दा कित्थे आ कि इह साडे कॉन्सटीट्यूशन दे विच रवायत सी कि गवर्नर साहब हुण कह रहे हैं कि मैं महीने दे विच एक दिन बॉर्डर स्टेट्स दे विच जा के ते आप उत्थे सुरक्षा देखा करांगा। ये साडे पंजाब दी हालत इत्थे पहुँच गई कि गवर्नर दी डायरेक्ट जिहड़ी है एक महीना सरकार नूं होया नहीं ते गवर्नर जिहड़े सूबे दे आ उन्हां नूं जा के बॉर्डर दे उत्ते लोकां दीआं समस्यावां सुणनियां पै रहियां ते लोकां नूं रीइंश्योर करना पै रहा कि जिहड़ा एक महीने बाद गवर्नर साहब आप उत्थे जाया करनगे ते जिन्ने सरहदी जिले उत्थे जाके ते जिहड़े हालात की है सिक्योरिटी दे मैं समझदा कि की भगवंत मान जी इस गल नूं सूबे दे लोकां नूं जवाब देणगे कि इह दिल्ली बॉर्डर सी। पंजाब इक पूरी स्टेट है, पंजाब दे विच होम मिनिस्टर है, इह दिल्ली बॉर्डर हुण इत्थे भी लागू हो गया। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਜਿਹੜੀ ਸਾਡਾ ਫੈਡਰਲ ਕੋਨਸਟੀਟਿਊਸ਼ਨ ਹੈ, ਸੰਵਿਧਾਨ ਹੈ ਸਾਡਾ, ਬਕਾਇਦਾ ਲਿਖਿਆ ਹੋਇਆ। ਮੈਂ ਗਵਰਨਰ ਸਾਹਿਬ ਦੇ ਰੁਤਬੇ ਦਾ ਸਤਿਕਾਰ ਕਰਦਾ, ਪਰ ਇਹ ਹੋ ਕੀ ਰਿਹਾ ਕਿ ਕੋਈ ਮੁੱਖ ਮੰਤਰੀ ਜਾ ਕੇ ਉੱਥੇ ਐਕਸੈਪਟ ਕਰਕੇ ਆ ਜਾਂਦਾ 50 ਕਿਲੋਮੀਟਰ ਤੱਕ ਕੇ ਕੇਂਦਰ ਦੀ ਜਿਹੜੀ ਜੁਰਿਸਡਿਕਸ਼ਨ ਹੋ ਜਾਏਗੀ। ਦੂਸਰਾ ਮੁੱਖ ਮੰਤਰੀ ਜਿਹੜਾ ਉਹ ਪਹਿਲਾਂ ਚੰਡੀਗੜ੍ਹ 'ਚ ਇੰਨਾ ਕੁਛ ਹੋ ਗਿਆ, ਉੱਥੇ ਇੱਕ ਰੈਜੂਲੇਸ਼ਨ ਪਾ ਕੇ ਅਤੇ ਆਰਾਮ ਦੇ ਨਾਲ ਐਕਸੈਪਟ ਕਰਕੇ ਬੈਠ ਗਏ ਕਿ ਜੋ ਕੁਛ ਹੋ ਗਿਆ ਠੀਕ ਹੈ, ਇਸ ਤੋਂ ਅੱਗੇ ਜਾ ਕੇ ਕਿਤੇ ਆਲ ਪਾਰਟੀ ਮੀਟਿੰਗ ਕਰਨ ਦੀ ਲੋੜ ਨਹੀਂ, ਕਿਸੇ ਨੂੰ ਮਿਲਣ ਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਨਹੀਂ। ਪਰ ਜਿੱਥੇ ਆ ਕੇ ਵੰਡੈਟਾ ਪੋਲੀਟਿਕਸ ਦੀ ਗੱਲ ਹੁੰਦੀ ਹੈ, ਉੱਥੇ ਆ ਕੇ ਜਿਹੜਾ ਹੈਗਾ ਉੱਥੇ ਪੁਲਿਸ ਵਿਹਲੀ ਹੈ ਕਿ ਜਿਹੜੇ ਮਰਜ਼ੀ ਸੂਬੇ ਦੇ ਵਿੱਚ ਜਿਹੜੀ ਹੈ ਜਿੰਨੀ ਮਰਜ਼ੀ ਪੁਲਿਸ ਭੇਜੋ। ਮੈਂ ਤੁਹਾਡੀ ਜਾਣਕਾਰੀ ਵਾਸਤੇ ਸ਼ੇਅਰ ਕਰਦਾ ਕਿਉਂਕਿ ਸਾਡੇ ਗਰੇਵਾਲ ਸਾਹਿਬ ਮੇਰੇ ਸੀਨੀਅਰ ਸਾਥੀ ਨੇ, ਉਹਨਾਂ ਨੇ ਬਾਕੀ ਜਿਹੜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ। ਅੱਜ ਜਿਸ ਵਿਅਕਤੀ ਨੂੰ ਇੰਨਾ ਬਦਨਾਮ ਕਰਨ ਵਾਸਤੇ ਇਹਨਾਂ ਨੇ ਐਡਾ ਵੱਡਾ ਸ਼ਡਿਅੰਤਰ ਰਚਿਆ, ਅੱਜ ਇੱਕ ਅਖਬਾਰ ਦੇ ਨਾਮੀ ਸੰਪਾਦਕ, ਮੈਂ ਨਾਮ ਹੀ ਲੈ ਦਿੰਦਾ, ਸਰਦਾਰ ਬਰਜਿੰਦਰ ਸਿੰਘ ਹਮਦਰਦ ਸਾਹਿਬ, ਉਹ ਅੱਜ ਮੁਲਾਕਾਤ ਕਰਕੇ ਆਏ ਆ ਸਰਦਾਰ ਵਿਕਰਮ ਸਿੰਘ ਮਜੀਠੀਆ, ਔਰ ਸਵਾ ਘੰਟਾ ਦੇ ਕਰੀਬ ਜੇਲ੍ਹ ਦੇ ਵਿੱਚ ਮਿਲ ਕੇ ਆਏ। ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਇੱਕ ਐਡੀਟਰ ਹੋਣ ਦੇ ਨਾਤੇ ਜਿਸ ਵਿਅਕਤੀ ਨੂੰ ਇਹਨਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਉਸ ਵਿਅਕਤੀ ਦੀ ਜਾਤੀ ਤੌਰ ਦੇ ਉੱਤੇ ਇੱਕ ਸਾਥੀ ਹੋਣ ਦੇ ਨਾਤੇ ਮੁਲਾਕਾਤ ਕਰਕੇ ਇੱਕ ਬਹੁਤ ਅੱਛਾ ਸੰਦੇਸ਼ ਉਹਨਾਂ ਨੇ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਵਿਜ਼ਿਟਸ ਹੁੰਦੀਆਂ ਇਹ ਬਹੁਤ ਕੁਛ ਆਪਣੇ ਆਪ ਦੇ ਵਿੱਚ ਆਪ ਕਹਿ ਦਿੰਦੀਆਂ ਕਿ ਸਟੇਟ ਦੇ ਹਾਲਾਤ ਕੀ ਹੈ। ਔਰ ਮੇਰੀ ਕੁਦਰਤੀ ਉਹਨਾਂ ਨਾਲ ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਸੀ ਅਤੇ ਉਹ ਵੀ ਮੈਂ ਪੁੱਛਿਆ ਸੀ, ਹਾਲੇ ਵਿਸਤਾਰ ਦੇ ਵਿੱਚ ਤਾਂ ਗੱਲ ਹੋਏਗੀ ਕਿ ਉੱਥੇ ਜੋ ਕੁਛ ਸਾਡੇ ਕੋਲ ਆ ਰਿਹਾ ਥਾਂ ਥਾਂ ਤੋਂ, ਅਤੇ ਉਹ ਵੀ ਇਸ ਗੱਲ 'ਤੇ ਮਿਊਜ਼ ਸੀ ਕਿ ਇਹ ਜਿਹੜੀ ਸਟੇਟ ਦੀ ਪੋਲੀਟਿਕਸ ਹੈ ਇਹ ਗਲਤ ਪਾਸੇ ਚੱਲ ਪਈ। ਮੈਂ ਉਹਨਾਂ ਦਾ ਨਾਂ ਹੀ ਲੈ ਦਿੱਤਾ, ਤੁਹਾਡੇ ਤੋਂ ਸਾਰਿਆਂ ਦੇ ਸੀਨੀਅਰ ਸਾਥੀ ਨੇ, ਤੁਸੀਂ ਆਪ ਵੀ ਪੁੱਛ ਸਕਦੇ ਹੋ, ਬੈਟਰ ਹੈ ਕਿ ਤੁਸੀਂ ਆਪ ਪੁੱਛ ਲਓ ਕਿ ਅੱਜ ਉਹ ਜਾ ਕੇ ਆਏ ਆ ਕਿ ਕਿਸ ਪਾਸੇ ਜਿਹੜਾ ਸਾਡੇ ਜਿਹੜੇ ਹਾਲਾਤ ਹੈ ਉਹ ਸੂਬੇ ਦੇ ਜਿਹੜੇ ਆ ਉਹ ਚੱਲ ਰਹੇ। ਬੜੀ ਹੈਰਾਨੀ ਹੁੰਦੀ ਆ ਕਿ ਕੇਸ ਰਜਿਸਟਰ ਕਰ ਦਿੱਤਾ ਗਿਆ ਇਹਦੇ ਰਵਿੰਦਰ ਬੈਨਰ ਦੇ ਖਿਲਾਫ, ਚੈਨਲ ਦੇ ਖਿਲਾਫ ਤੁਸੀਂ ਪ੍ਰੋਸੀਡ ਕਰ ਰਹੇ ਹੋ, ਜੋ ਡਾਕੂਮੈਂਟਰੀ ਐਵੀਡੈਂਸ ਤੁਹਾਨੂੰ ਚੈਨਲ ਦੇ ਰਿਹਾ, ਕਿੰਨੇ ਦਿਨ ਹੋ ਗਏ ਡਾਕੂਮੈਂਟਰੀ ਐਵੀਡੈਂਸ ਦਿੱਤਿਆਂ ਨੂੰ, ਸਾਰੇ ਇਕੱਲੇ ਇਕੱਲੇ ਚੈਨਲ ਦੇ ਉੱਤੇ ਵੀ ਉਹਨਾਂ ਨੇ ਇੱਕ ਇੱਕ ਜਿਹੜੀ ਆ ਉਹ ਕਲਿਪਿੰਗ ਚਲਾ ਕੇ ਦਿਖਾ ਦਿੱਤੀ ਅਤੇ ਹਾਲੇ ਤੱਕ ਪੁਲਿਸ ਉਸ ਚੀਜ਼ ਨੂੰ ਜਿਹੜਾ ਇਵੈਲਿਊਏਟ ਨਹੀਂ ਕਰਾ ਸਕੀ ਜਿਹੜੀ ਹੈ ਸੈਂਟੀਫਿਕ ਲੈਬੋਰਟਰੀ ਦੇ ਕੋਲੋਂ, ਕਿਉਂਕਿ ਕਿਤੇ ਉਹਦਾ ਫਾਇਦਾ ਜਿਹੜਾ ਉਹ ਚੈਨਲ ਦੇ ਕੋਰਟ ਦੇ ਵਿੱਚ ਨਾ ਲੈ ਸਕੇ। ਇਸ ਤਰੀਕੇ ਇਨਵੈਸਟੀਗੇਸ਼ਨ ਹੋ ਗਈ, ਉਹ ਵੀ ਮੀਡੀਆ ਹਾਊਸ ਦੀ। ਜੇ ਇੱਕ ਮੀਡੀਆ ਹਾਊਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ
वो इस तरीके जी है वो होंगी है। तो एक आम बंदा जोड़ा फसया होया किसी छोटे मोटे केस के की हालत होगी ये आप अंदाजा जोड़ा वो ला सक। इस करके चंदू मद्दल साहब ने कह दिता, मैं भी वही गल रिपीट करदा कि अकाली दल ना तो कभी इन्होंने गलों तो डरिया ना डरेगा ना असं चाहते हाँ कि थोड़े को चाहिए आ चाहिए। इस तो वड्डे वड्डिया तकलीफा हमेशा अकाली दल ने चलिया, लेकिन इंसानियत के नाते ह्यूमन राइट्स के जो हक किसी भी व्यक्ति के बनते होंगे उन्हें तोड़ना जोड़ा ये भी बहुत बड़ा एक जुर्म होता। इस करके जेडे कर रहे हैं उन्होंने इस गल तो सुचेत करना होना चाहिए कि ये जड़िया चीज़ा ने यह ना अकाली दल को दबा सकती हैं ना अकाली दल जो चुका सकती। बाकी गरेवाल साहब बाकी गल तुहाडा साझी कर। चलो बस मैं इतों ही तो बोल दूंगा। देखो जो प्रेस साहब ने ते डॉक्टर चीमा ने कहा मैं वो किसी चीज़ को रिपीट नहीं करना, मैं सिर्फ दो तीन गल्लां मोटियां ही करनियां ने कि सरकार एक महीने दे विच परफॉर्म कर नहीं सकी, क्राइम लिमिट्स क्रॉस कर गया, डेली एवरेज मर्डर चल रहे हैं कितने ना कितने एंड इन्नी दलेरी नाल चल रहे हैं कि सिस्टम का किसी को कोई डर नहीं। साढ़े लुधियाने ही परसों शाम नू 7 बजे जद चौड़े बाजार पैर धरन थाली भी 40 लाख रुपया नोक ते हथियार भी ते ओह वपारी तो खो के लगाए ने, ते पुलिस केड़े काम लाई हुई है बिक्रम सिंह मजीठिया नू ते रमिंदर नारायण नू ते पीटीसी नू दबाउण लई। देखो गल बड़ी स्पष्ट है जिवें प्रेस साहब ने कहा ना, ते इह तां साडे नाल हुंदा आया है, ਮੈਨੂੰ ਸਾਡੀ ਦਾਤਰੀ ਤੇ ਅਸੀਂ ਮੈਨੂੰ ਤੇ ਸੋਏ ਜਿਉਂ-ਜਿਉਂ ਸਾਨੂੰ ਵੱਢਦੇ ਸੀ ਦੂਰ ਸਮਾਣੇ ਹੋਏ। ਜੇ ਉਹ ਸਮਝਦੇ ਆ ਕਿ ਮਜੀਠੀਆ ਸਾਹਿਬ ਨੂੰ ਤੇ ਨਰਾਇਣਨ ਨੂੰ ਦੇ ਕੇ ਉਹ ਅਕਾਲੀ ਦਲ ਦਾ ਆਵਾਜ਼ ਬੰਦ ਕਰ ਦੇਣਗੇ, ਅਕਾਲੀ ਦਲ ਦੀ ਮੂੰਹ ਬੰਦ ਕਰ ਦੇਣਗੇ, ਅਸੀਂ ਬਤੌਰ ਨੀਤੀ ਹੋਈ ਚਾਹੁੰਦੇ ਸੀ ਜਿਵੇਂ ਪ੍ਰੈਸ ਸਾਹਿਬ ਨੇ ਕਿਹਾ ਬੜਾ ਵੱਡਾ ਫਤਵਾ ਕਿ ਇਹ ਦੇ ਸ਼ੁੱਡ ਪਰਫੋਰਮ ਅਤੇ ਲੋਕ ਦੇਖਣ ਕਿ ਇਹਨਾਂ ਨੇ ਜਿਹੜੀ ਕਮਿਟਮੈਂਟ ਕੀਤੀ ਆ ਕੀ ਕੀਤੀ ਹੈ, ਪਰ ਇਹ ਚੂੰਡੀਆਂ ਵੱਢਣ ਲੱਗ ਪਏ। ਪਹਿਲੀ ਵਾਰ ਆ ਮੈਂ ਜ਼ਿੰਦਗੀ 'ਚ ਦੇਖਿਆ ਹੋਣਾ ਹੈ ਕਿ ਮੰਤਰੀ ਜਾ ਰਿਹਾ ਅਤੇ ਮੰਤਰੀ ਜਾ ਕੇ ਮਜੀਠੀਆ ਸਾਹਿਬ ਦੀ ਬੈਰਕ ਦੀ ਐਗਜ਼ਾਮੀਨੇਸ਼ਨ ਕਰ ਰਿਹਾ। ਯਾਰ ਅਫਸੋਸ, ਸ਼ਰਮ ਆਉਂਦੀ ਆ ਆਪਣੇ ਆਪ ਨੂੰ ਮੰਤਰੀ ਕਹਾਉਂਦਿਆਂ ਵੀ, ਤੂੰ ਜੇ ਜਾਣਾ ਹੈਗਾ ਤੂੰ ਕਹਿ ਉਹਨਾਂ ਨੂੰ ਸੁਪਰਡੈਂਟ ਨੂੰ ਕਿ ਮਜੀਠੀਆ ਸਾਹਿਬ ਨੂੰ ਕਿਤੇ ਹੋਰ ਬਿਠਾ, ਮੈਂ ਦੇਖ ਕੇ ਲਾਉਣਾ ਚਾਹੁੰਦਾ। ਮਜੀਠੀਆ ਸਾਹਿਬ ਦੇ ਜਾ ਕੇ ਬੈਰਕ ਦੇਖਦਾ ਕਿ ਸਹੂਲਤਾਂ ਕਿੰਨੀਆਂ ਨੇ। ਐਂਡ ਸੈਕਿੰਡ ਥਿੰਗ ਇਜ਼ ਵੈਰੀ ਕਲੀਅਰ, ਲੀਗਲੀ ਪਤਾ ਕੀ ਹੁੰਦਾ, ਤੁਸੀਂ ਆਹ ਹੁਣ ਦੇਖ ਰਿਹਾ, ਕਹਿੰਦੇ ਆ ਨਾ ਹਾਰਡਡ ਕ੍ਰਿਮੀਨਲ ਵਾਲੇ 'ਚ ਰੱਖਿਆ ਹੋਇਆ, ਹਾਈਕੋਰਟ ਦੀ ਜੱਜਮੈਂਟ ਪੜ੍ਹ ਲਈ ਨਾ ਰਾਮ ਰਹੀਮ ਵਾਲੇ, ਤੁਸੀਂ ਕੀ ਉਹਨਾਂ ਨੇ ਕਿਹਾ, ਉਹ ਕਹਿੰਦੇ ਉਹਨੂੰ ਕਨਵਿਕਸ਼ਨ ਹੋਈ ਹੋਈ ਹੈ, ਕਹਿੰਦੇ 2 ਕੇਸਾਂ ਦੀ ਕਨਵਿਕਸ਼ਨ ਨਾਲ ਹਾਰਡਨ ਕ੍ਰਿਮੀਨਲ ਨਹੀਂ ਤੁਸੀਂ ਉਹਨੂੰ ਟਰਮਨ ਕਰ ਸਕਦੇ, ਅਤੇ ਇਹਨਾਂ ਨੇ ਟ੍ਰਾਇਲ ਵਾਲੇ ਨੂੰ ਹਾਰਡਕੋਰ ਕ੍ਰਿਮੀਨਲ ਡਿਕਲੇਅਰ ਕਰਤਾ। ਦੂਸਰੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਹੈਗਾ ਕਿ ਇਹ ਵਿਕਰਮ ਨੂੰ ਨਹੀਂ ਤੰਗ ਕਰਦੇ, ਨਾ ਵਿਕਰਮ ਚਾਹੁੰਦਾ ਸੀ ਨਾ ਅਸੀਂ ਪ੍ਰੈਸ ਕਾਨਫਰੰਸ ਕਰਨੀ ਸੀ, ਪਰ ਜਦ ਇਹ ਪੈਰ ਵੱਧ ਕੇ ਅੱਗੇ ਜੇ ਅਸੀਂ ਐਮਰਜੈਂਸੀ ਲੱਗੀ ਤਾਂ ਜਦ ਸਾਰਾ ਮੁਲਕ ਸਰੈਂਡਰ ਕਰ ਗਿਆ ਕਾਂਗਰਸ ਅੱਗੇ, ਅਕਾਲੀ ਦਲ ਮੋਰਚਾ ਲਾ ਸਕਦਾ, ਜਦ ਇਹ ਪ੍ਰੈਸ ਨੂੰ ਪਏ ਫਿਰ ਉਸ ਤੋਂ ਬਾਅਦ ਸਾਨੂੰ ਬੋਲਣਾ ਪੈ ਗਿਆ, ਇਹ ਤਾਂ ਹਟਦੇ ਹੀ ਨਹੀਂ ਕਿਤੇ, ਕਿਉਂ ਮਜੀਠੀਆ ਸਾਹਿਬ ਨੂੰ ਤਾਂ ਤੰਗ ਕਰਨ ਨੂੰ 10 ਦਿਨ ਦੇ 15 ਦਿਨ ਦੇ ਲੱਗੇ ਹੋਏ ਆ। ਵੀ ਕੈਪਟ ਔਨ ਵੇਟਿੰਗ, ਅਸੀਂ ਚਾਹੁੰਦੇ ਸੀਗੇ ਕਿ ਬੈਟਰ ਸੈਂਸ ਪ੍ਰਵੇਲ ਕਰੇ ਇਹਨਾਂ ਦੇ, ਇਹ ਵੰਡੇਟਾ ਪੋਲੀਟਿਕਸ ਤੋਂ ਉੱਪਰ ਉੱਠਣ, ਕਿਉਂਕਿ ਜੋ ਕੁਛ ਰਾਜਿਆ ਸਭਾ ਵੇਲੇ ਹੋਇਆ ਟਿਕਟਾਂ ਵੇਲੇ ਤੁਹਾਨੂੰ ਪਤਾ ਸਾਰਾ ਕੁਛ, ਜੋ ਕੁਛ ਐਲਾਨਨਾਮੇ ਹੋਏ ਉਹਨਾਂ 'ਚ ਅਚੀਵ ਕੀ ਹੋਇਆ ਉਹ ਤੁਹਾਨੂੰ ਪਤਾ ਸਭ ਕੁਛ। ਹੁਣ ਜੇ ਇਹਨਾਂ ਗੱਲਾਂ ਵੱਲ ਤੁਸੀਂ ਆਪਣੀ ਨਿਗਾਹ ਡਿਵਰਟ ਕਰਕੇ ਤਾਂ ਤੁਸੀਂ ਪੀ ਟੀ ਸੀ ਨੂੰ ਅਤੇ ਵਿਕਰਮ ਮਜੀਠੀਆ ਨੂੰ ਬੁਲਾ ਕੇ ਪੰਜਾਬ ਦੇ ਲੋਕਾਂ ਤੋਂ ਗੱਲ ਕਰਾ ਦੋਗੇ? ਨਹੀਂ, ਇਹ ਡੀਪ ਰੂਟਡ ਕੌਨਸਪਰੇਸੀ ਆ ਐਂਟੀ ਪੰਜਾਬ ਅਤੇ ਐਂਟੀ ਪੰਥਕ ਫੋਰਸਿਸ ਦੀ, ਪੀ ਟੀ ਸੀ 'ਤੇ ਹਮਲਾ, ਕਿਉਂਕਿ ਇਕੱਲਾ ਗੁਰਬਾਣੀ ਨਹੀਂ ਰਿਲੇ ਕਰਦਾ, ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਵੀ ਬਣਦਾ, ਇਹ ਉਹਨੂੰ ਦਬਾਉਣ ਦੀ ਗੱਲ ਹੋਈ ਜਾ ਰਹੀ ਹੈ ਜਿਹਨੂੰ ਪੰਜਾਬੀ ਅਤੇ ਸ਼੍ਰੋਮਣੀ ਅਕਾਲੀ ਦਲ ਕਦੇ ਟੋਲਰੇਟ ਨਹੀਂ ਕਰੂਗਾ। ਹੁਣ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦਾ, ਮੇਰਾ ਵਕੀਲ ਦੇ ਤੌਰ 'ਤੇ ਤਕਰੀਬਨ 46 ਸਾਲ ਦਾ ਐਕਸਪੀਰੀਅੰਸ ਹੈ, ਪਹਿਲਾ ਕੇਸ ਦੇਖਿਆ ਕਿ ਜਿਹਦੇ ਵਿੱਚ ਜਿਹੜੇ ਬੰਦੇ FIR 'ਚ ਨੇਮਡ ਨੇ, ਮਿਸਿਜ਼ ਨੈਂਸੀ ਘੁੰਮਣ, ਭੁਪਿੰਦਰ ਸਿੰਘ ਘੁੰਮਣ, ਉਹਨਾਂ ਦਾ ਹਾਲੇ ਤੱਕ ਕੁਛ ਨਹੀਂ ਕਿਹਾ,
ना उन्होंने कुछ फड़िया जिदा सिर्फ एम डी लिखा तो जिदे अगेंस्ट एलीगेशन कुछ नहीं गई उन्होंने जाके दिल्ली चुक लिया फिर कॉन्सपरेसी तो आ गई ना जी नाल ही फिर कहता जी कि पी टी सी तो अड़ी हुई है मॉरल टर्पीट्यूड के केस इन्हों तो दरबार साहब वाला खोलो नाल ही चीफ मिनिस्टर साहब कहते असं मदद करने को तैयार है निकलिया पोलीटिकल विडेटा ना लिंक के नाल लिंक जुड़ गया ना कि तारा कितने जुड़िया हुई ने मैं एक गल होर कहनी चाहना कि देखो एविडेंस क्रिएट किया जा सकता है गवाह खड़े किए जा सकते हैं पर सरकमस्टांसिस मेक दी थिंग्स क्रिस्टल क्लीयर क्रिस्टल क्लीयर हैबियस कॉर्पस की पटीशन कदों लाए करती है कदों की जरूरत होंगी है जब इलीगल कन्फाइनमेंट्स हो मैं भी देखिया तुम भी देखिया होनिया वीडियोज पी टी सी जब वह वरंट ऑफिसर भी आता तो दैट यंग लेडी इज डांसिंग एंड वॉकिंग अमंग ग्रुप ऑफ लेडीज इट्स नॉट ए इलीगल कन्फाइनमेंट जिन्हों 341 कहें जिसे परचा दर्ज किया तो उदू वी गल आई है एक 328 है कि नशा पिया देना अज लाई है जी रविंद्रनाथ ने सैशन ट्रायल बनाने लिए कि उस लड़की का अज तक मेडिकल होया आंसर इज नो वो रिकवर हो पिया गया आंसर इज नो फिर दफा ला ला के कह मैसेज की देना चाहते हो ये गल्लां देखो फिर दूसरी गल आ चिट्ठी है जेड़ी पी टी सी ने पहला लिखी डी जी पी साहब नूं कि आ साडे कोल इहदियां वीडियो क्लिपिंग्स है कि असी किसे लड़की नूं इजाजत नहीं दिंदे जेड़ी पंजाब मिस पंजाबण दे कंटेस्ट च आउंदी है कि वह पेरेंट्स तो बिना किसी नूं बाहर मिल सके ये बाहर गई असी क्लिपिंग दित्तियां तुहाडी इहदे ते की इनवैसटीगेशन है नैन्सी घूमण दा ते भुपिंदर सिंह घूमण दा पी टी सी नाल तल्लक की है इहदे बारे तुहाडी इनवैसटीगेशन की कहिंदी है ये चिट्ठी का उन्होंने कोई जवाब ना दिता अच्छा उदू बाद फिर रिमाइंडर भेजा गया उन्होंने कि जनाब तुहानू चिट्ठी पाई सी कि सानू दसो तो सही जिहड़ा साडा एविडेंस दिता उहदे चों निकलिया की है रविंदर नारायण ने इंटेरोगेशन ज्वाइन की पी टी सी के जिन्हें मुलाजम है इस शो के डायरैक्टर का नाम लिखा उन्हें इनवैसटीगेशन ज्वाइन की जाके चक लिया रविंदर नारायण गल बड़ी स्पष्ट है यह तीर कितने होर चल रहे ने निशाने कितने होर ने यह आवाज एंड जेडे सरकार दीयां कमजोरियां दसन वाले लोग उन्हां दीयां आवाजा बंद करनिया चाहते हैं ये टैरर का माहौल पैदा करना चाहते ने ये थ्रैट एटीट्यूड करना चाहते ने मैं एको गल पुछदा कि केजरीवाल साहब जिस दिन तुम सहु चुकी तो तुम तो चीफ मिनिस्टर साहब ने कहा असी वंडेटा पॉलिटिक्स नहीं वंडेटा हले दू उपर किन्ने अगरू अंदर दे दोगे कल मंत्री की हाजरी में जिहड़ा चिट्टा पेश होया मान साहब देखिया ना पुलिस नूं उहदा जवाब देना चाहीदा सी 24 घंटिया के अंदर अंदर रविंदर नारायण नूं फड़न दी तां ना कि आ मुंडिया की निशानदेही ते असी फलाने फलाने बंदे फड़ ले जिथों चिट्टा आया की होया कुछ नहीं होया जिहड़ी असल ड्यूटी है जिहड़ी असल ड्यूटी है वह निभा नहीं रहे मैं डॉक्टर चीमा वाली गल रिपीट नहीं करता जे तुसी लीगली ते कॉन्सटीट्यूशनली देखो जद गवर्नर चीफ मिनिस्टर दियां ड्यूटीज निभाउण लग पे तो उदो लीगली कहिंदे हुंदे आ कि कॉन्सटीट्यूशनल ब्रेकडाउन नो चीफ मिनिस्टर विल एवर अलाउ द गवर्नर टू टेक ओवर द राइट्स ड्यूटीज एंड अथॉरिटी ऑफ द चीफ मिनिस्टर इलेक्टेड चीफ मिनिस्टर हुण तुसी आप अंदाजा ला लो कि क्यों हो रहा है इस गल बड़ी क्लीयर है कि मतलब सेंटर ने इन्हों दे जेड़ा एक सर्टिफिकेट देता कि दे आर नॉट एबल टू रन दिस बॉर्डर स्टेट सो मैं एको गल कह के अपनी गल मुकानी चाहना है कि सिस्टम नू ये डिस्ट्रॉय कर रहे ने सिस्टम नू डिस्ट्रॉय कर रहे ने जिन्ना चेर मैं कहना जिदे मर्जी खिलाफ एविडेंस होवे जिन्ना चिर वो लिंक नहीं सी जुड़ता जिन्ना चिर भुपिंदर ते ओह
ਪੁਆਇੰਟ ਸੀ ਘੁੰਮਣ ਨਹੀਂ ਸੀ ਫੜੇ ਜਾਂਦੇ ਉਹਨਾਂ ਚਿਹਰੇ ਪੀ ਟੀ ਸੀ ਵੱਲ ਮੂੰਹ ਵੀ ਨਹੀਂ ਸੀ ਕਰ ਸਕਦੇ ਸ਼ੋ ਉਹਨਾਂ ਦਾ ਐਫ ਆਈ ਆਰ ਵਿੱਚ ਓਪਨਿੰਗ ਲਾਈਨਸ ਇਹਨਾਂ ਦਾ ਹੈਗਾ ਤੁਹਾਡਾ ਨੈਂਸੀ ਦਾ ਅਤੇ ਭੁਪਿੰਦਰ ਸਿੰਘ ਦਾ ਅਤੇ ਫਿਰ ਉਦੋਂ ਬਾਅਦ ਹੋਰ ਹੈ ਸੋ ਅੱਜ ਅਸੀਂ ਜਿਹੜਾ ਇੱਥੇ ਤੁਹਾਡੇ ਤੁਹਾਨੂੰ ਤਕਲੀਫ ਦਿੱਤੀ ਹੈ ਸਾਡੇ ਦੋ ਹੀ ਗੱਲਾਂ ਨੇ ਸਪਸ਼ਟ ਕਹਿਣ ਨੂੰ ਪਹਿਲੀਆਂ ਕਿ ਕੋਈ ਵੀ ਸਰਕਾਰ ਵਰਤਦੀ ਨੇ ਵੈਂਡੇਟਾ ਕਰਕੇ ਕਦੇ ਕਾਮਯਾਬ ਨਹੀਂ ਹੋਈ ਬੜਿਆਂ ਨੇ ਕੀਤਾ ਅਤੇ ਸਾਰੀਆਂ ਸਰਕਾਰਾਂ ਵੈਂਡੇਟੇ ਵਾਲੀਆਂ ਫੇਲ ਹੋਈਆਂ ਇਸ ਦਾ ਜ਼ਿਆਦਾ ਰਿਐਕਸ਼ਨ ਹੁੰਦਾ ਨਾ ਇਹ ਹਲੇ ਟੀਕੇ ਦਾ ਲੱਗੇ ਦਾ ਐਕਸ਼ਨ ਹੈ ਰਿਐਕਸ਼ਨ ਹੋਣਾ ਹੈ ਲੋਕਾਂ ਦੇ ਮਨ 'ਚ ਜਾਣਾ ਲੋਕਾਂ ਨੇ ਰਿਜ਼ਲਟ ਪੁੱਛਣਾ ਹੈ ਉਦੋਂ ਫਿਰ ਇਹਨਾਂ ਚੀਜ਼ਾਂ ਦਾ ਜਵਾਬ ਦੇਣਾ ਔਖਾ ਹੋ ਜਾਂਦਾ ਹੈ ਸੋ ਅੱਜ ਵੀ ਸਾਡੀ ਇਹੀ ਡਿਮਾਂਡ ਹੈ ਕਿ ਵੈਂਡੇਟਾ ਪੋਲੀਟਿਕਸ ਛੱਡੋ ਅਤੇ ਡਿਵੈਲਪਮੈਂਟ ਕਮਿਟਮੈਂਟਸ ਜਿਨ੍ਹਾਂ ਲਈ ਤੁਹਾਨੂੰ 92 ਸੀਟਾਂ ਪੰਜਾਬੀਆਂ ਨੇ ਦਿੱਤੀਆਂ ਉਹਨਾਂ 'ਤੇ ਆਪਣੇ ਰਿਜ਼ਲਟ ਸ਼ੋਅ ਕਰੋ ਐਂਡ ਇੱਕ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹੁੰਦਾ ਕਿ ਅੰਗਰੇਜ਼ਾਂ ਨੂੰ ਨੌਕਰੀਆਂ ਦੇਣ ਤੋਂ ਪਹਿਲਾਂ ਆਪਣੇ ਮੁੰਡਿਆਂ ਨੂੰ ਸਾਰਿਆਂ ਨੂੰ ਦੇ ਦੇਣਾ ਤਾਂ ਕਿ ਇਹ ਨਾ ਹੋਵੇ ਕਿ ਅੰਗਰੇਜ਼ਾਂ ਕੋਲ ਜਾ ਕੇ ਨੌਕਰੀਆਂ ਲੈ ਲੈਣ ਅਤੇ ਅੰਗਰੇਜ਼ ਇੱਥੇ ਬੁਲਾਉਣੇ ਪੈਣ ਸਾਡੇ ਕੋਲ ਕੰਮ ਕਰਨ ਵਾਲਾ ਕੋਈ ਨਾ ਰਹੇ ਕੱਲ੍ਹ ਵੀ ਕਿਸੇ ਮੈਂ ਚੈਨਲ 'ਤੇ ਦੇਖ ਰਿਹਾ ਸੀ ਅਤੇ ਉਹ ਕਹਿੰਦੇ ਸੀ ਅੰਗਰੇਜ਼ ਬੁਲਾ ਲਏ ਤੁਸੀਂ ਪਹਿਲੀ ਵਾਰ ਵੀ ਉਹ ਬਿਜ਼ਨਸ ਕਰਨੀ ਆਈ ਸੀ ਇੱਥੇ ਅਤੇ ਫਿਰ ਕਈ ਸਾਲ ਜੜਾਉਂਦੇ ਰਹੇ ਅਤੇ ਨਾਲੇ ਇਹ ਜਿਹੜਾ ਹੁਣ ਇਨਕਲਾਬ ਹੈਗੇ ਅਤੇ ਉਹਨਾਂ ਨੂੰ ਬੁਲਾਉਣ ਲਈ ਹੋ ਰਿਹਾ ਅੱਗੇ ਤਾਂ ਉਹਨਾਂ ਨੂੰ ਭਜਾਉਣ ਲਈ ਹੋ ਰਿਹਾ ਸੀਗਾ ਇਹ ਸਾਰੀਆਂ ਚੀਜ਼ਾਂ ਨੂੰ ਬੜੀ ਸੀਰੀਅਸਨੈਸ ਲੈ ਲੈਣਾ ਚਾਹੀਦਾ ਪੰਜਾਬ ਅੱਜ ਦੁਨੀਆ ਤੋਂ ਤੁਸੀਂ ਵੱਖਰੀ ਦੇ ਸਕਦੇ ਅੱਜ ਜਿਹੜੇ ਕ੍ਰਾਈਸਿਸ 'ਚੋਂ ਸ਼੍ਰੀਲੰਕਾ ਪਾਕਿਸਤਾਨ ਯੂਕਰੇਨ ਰਸ਼ੀਆ ਬੰਗਲਾਦੇਸ਼ ਇਕਨੋਮਿਕ ਕ੍ਰਾਈਸਿਸ 'ਚੋਂ ਲੰਘ ਰਹੇ ਹੈ ਇੰਡੀਆ ਉਹਦੇ 'ਚੋਂ ਆਈਸੋਲੇਸ਼ਨ 'ਚ ਨਹੀਂ ਦੇਖਿਆ ਜਾ ਸਕਦਾ ਅੱਜ ਲੋੜ ਹੈ ਕਿ ਪੰਜਾਬ ਦੇ ਲੋਕਾਂ ਦੀ ਸਾਰ ਲਈ ਜਾਵੇ ਜਿਵੇਂ ਪ੍ਰੈਸ ਸਾਹਿਬ ਨੇ ਕਿਹਾ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ 4-4 ਕੁਇੰਟਲ ਕਣਕ ਘੱਟ ਹੋਣ ਨਾਲ 8-8 ਹਜ਼ਾਰ ਰੁਪਏ ਦਾ ਇੱਕ ਜ਼ਿਮੀਦਾਰ ਨੂੰ ਘਾਟਾ ਪੈ ਗਿਆ ਇੱਕ ਏਕੜ ਮਗਰ